दसवीं बात अज असी पाठ नंबर एक रसायनिक क्रियावां अते समीकरण इहदे विचली पहली क्रिया करन जा रहे हैं जिहड़ी क्रिया की है कि मैगनीशियम रिबन नूं जलाउण ते होण वाली क्रिया नूं समझना क्योंकि असी रसायनिक क्रियावां छोटियां जमातां दे विच बड़ी चंगी तरह पढ़दे आए हां कि कीड़ी रसायनिक क्रिया होंदी आ कीड़ी भौतिक क्रिया आपां छेवीं तो ही उदाहरण लेंदे रहे हैं कि जिस तरह दुध तो दही का बनना ये रसायनिक क्रिया दुध तो पनीर का बनना कि जो एक पदार्थ तो दूजा पदार्थ बनता तो नवे गुणा वाला पदार्थ बने तो उस तरह की क्रिया को असं की कहने रसायनिक क्रिया हूँ अज असी दसवीं जमात दे पाठ के अनुसार आप एक क्रिया करा मैगनीशियम रिबन में जलाते होने वाली क्रिया में समझना ये असू समान कि चाहिए मैगनीशियम रिबन चिमटा बर्नर वाच ग्लास पानी तो पी एच पेपर हूँ मैं तुम्हें दिखा रही हाँ किरिया करके की बोलते हैं वाच ग्लास तो यह की हैगा पी एच पेपर आप लिटमस पेपर तो सतवीं जमात तक पढ़ते आए हैं सतवीं जमात से अभी पढ़िया कि लिटमस पेपर हों लाल तो नीला लाल लिटमस पेपर ਨੂੰ ਜਿਹੜਾ ਨੀਲਾ ਕਰਦਾ ਉਹ ਖਾਰਾ ਹੁੰਦੀਆਂ ਨੇ ਅਤੇ ਜਿਹੜਾ ਨੀਲੇ ਨੂੰ ਲਾਲ ਕਰਦੀਆਂ ਨੇ ਉਹ ਕੀ ਹੁੰਦੀਆਂ ਨੇ ਤੇਜ਼ਾਬ ਅਤੇ ਇੱਕ ਆ ਪੀ ਐੱਚ ਪੇਪਰ ਆ ਜਿਹੜਾ ਤੇਜ਼ਾਬ ਅਤੇ ਖਾਰ ਦੋਨਾਂ ਦੀ ਜਾਣਕਾਰੀ ਦੇ ਦਿੰਦਾ ਕਿ ਪਦਾਰਥ ਕਿਹੋ ਜਿਹਾ ਖਾਰੀ ਹੈ ਕਿ ਤੇਜ਼ਾਬੀ ਇਹਦਾ ਰੰਗ ਬਦਲ ਕੇ ਸਾਡੇ ਕੋਲ ਲਿਟਮਸ ਪੇਪਰ ਵੀ ਹੈਗੇ ਆ ਵੇਖੋ ਬਲੂ ਲਿਟਮਸ ਪੇਪਰ ਆ ਨੀਲਾ ਇਹ ਕੀ ਆ ਸਾਡੇ ਕੋਲ ਲਾਲ ਲਿਟਮਸ ਪੇਪਰ ਆ ਹੁਣ ਅਸੀਂ ਕਿਰਿਆ ਕਰਨੀ ਸ਼ੁਰੂ ਕਰਦੇ ਹਾਂ हम देखो मैं मैगनीशियम रिबन का एक टुकड़ा लिया इसमें पहला सैंड पेपर इन आप बोलते हैं सैंड पेपर ज रेक मार रेक मार का मतलब की हुंदा किसी चीज़ को रगड़ना वो साफ सुथरा करना क्यों क्योंकि देखो जो मैगनीशियम रिबन आ ये कोई भी चीज़ जी हवा च पई है ना उन्हें हवा के नाल किरिया करते रहना तो हवा ना किरिया करके ये उत्ते मैगनीशियम ऑक्साइड की एक परत जमी होंगी है जो इनू जलन तो थोड़ा जहा रोकेगी आसानी नाल नहीं जलूगा इसनों मैं की करन लगी हाँ सैंड पेपर के नाल रेग मार दे नाल रगड़ के थोड़ा जहा यदी उपरली परत को लाव उतारांगी मतलब इनू असी यदि उपरली परत में असं उतारांगे उपरली परत कि है मैगनीशियम ऑक्साइड की इनू असी देखो साफ हो रहा हूँ मैं अपने बर्नर नूं जला लव मेरा बर्नर केड़ा वा मोमबत्ती क्योंकि मैं बर्नर नहीं सी मेरे को मैं मोमबत्ती दे नाल ही इसकी किरिया करांगी बड़े ध्यान ना करना अपने कपड़े ढिले नहीं होने चाहिए किसी भी चीज़ को अग दा दे नाल आपां जदों किरिया करते हैं थोड़ी दूरी बना के करनी हुंदी आ आपां जिहड़ी जलन वाली किरिया वा उसनों असी कालियां ऐनकां ला के भी कर सकते हैं क्योंकि हुण मैं कालियां ऐनकां नहीं ला सकदी मेरियां ऐनकां लगियां होईयां ने ते मैं अपनियां ऐनकां ही लगियां कर सकदी हां तुसीं ये देखो कि मैं रिबन नूं जलाण लगी तुसीं हुण देखना जी रिबन जलन ते की हो रहा सिर्फ आ देखो कार्बन की जड़ी उपर तय जी मैगनीशियम ऑक्साइड की वो ही उसनों ब जलन के थोड़ा जहा रुकावट पाती है मैं रेग मारे नाल चंगी तरह साफ तो किया देखो आ देखो किड़े रंग की धुआं चिट्टे रंग का धुआं निकल रहा देखो थोड़ी दूरी बना के रखनी आप रिबन जल गया देखो तो साढ़े कोल
ਕਿਹੜੇ ਕਲਰ ਦਾ ਪਦਾਰਥ ਇਕੱਠਾ ਹੋ ਗਿਆ? ਚਿੱਟੇ ਰੰਗ ਦਾ। ਚਿੱਟੇ ਰੰਗ ਦਾ ਸਾਡੇ ਕੋਲ ਸਵਾਹ ਜੀ ਇਕੱਠੀ ਹੋ ਗਈ ਹੈ, ਇਹਨੂੰ ਆਪਾਂ ਸਵਾਹ ਵੀ ਬੋਲ ਸਕਦੇ ਹਾਂ। ਸਾਨੂੰ ਹੁਣ ਬਰਨਰ ਦੀ ਲੋੜ ਨਹੀਂ ਹੈ। ਅਸੀਂ ਇਸ ਚਿੱਟੇ ਪਦਾਰਥ ਦਾ ਸੁਭਾਅ ਵੇਖਾਂਗੇ। ਪਹਿਲੇ ਤਾਂ ਵੇਖੋ ਕੀ ਹੋ ਗਿਆ, ਮੈਗਨੀਸ਼ੀਅਮ ਜਿਹੜਾ ਵਾ ਉਹਨੂੰ ਅਸੀਂ ਹਵਾ 'ਚ ਜਲਾਇਆ ਅਤੇ ਕੀ ਬਣ ਗਿਆ, ਮੈਗਨੀਸ਼ੀਅਮ ਆਕਸਾਈਡ। ਇਹ ਕਿਹੜੀ ਕਿਰਿਆ ਹੋ ਗਈ? ਆਪਾਂ ਥੋੜ੍ਹੀਆਂ ਕਿਰਿਆ ਵੀ ਪੜ੍ਹੀਆਂ, ਇਹ ਹੋ ਗਈ ਆ ਸੰਯੋਜਨ ਕਿਰਿਆ। ਹੁਣ ਅਸੀਂ ਇਸ ਸੰਯੋਜਨ ਕਿਰਿਆ ਕਿੱਦਾਂ, ਮੈਗਨੀਸ਼ੀਅਮ ਆਕਸੀਜਨ ਨਾਲ ਜੁੜਿਆ ਅਤੇ ਕੀ ਬਣ ਗਿਆ, ਮੈਗਨੀਸ਼ੀਅਮ ਆਕਸਾਈਡ। ਹੁਣ ਅਸੀਂ ਇਸਦਾ ਸੁਭਾਅ ਪਤਾ ਕਰਾਂਗੇ ਇਹਦੀਆਂ। ਚਲੋ ਹੁਣ ਅਸੀਂ ਜਿਹੜਾ ਮੈਗਨੀਸ਼ੀਅਮ ਹਵਾ ਵਿੱਚ ਜਲਿਆ ਉਹਦਾ ਸੁਭਾਅ ਵੇਖੀਏ। ਇਹਦੇ ਵਾਸਤੇ ਅਸੀਂ ਕੀ ਲੈ ਰਹੇ ਹਾਂ, ਥੋੜ੍ਹਾ ਜਿਹਾ ਪਾਣੀ। ਮੈਂ ਵਾਚ ਗਲਾਸ ਦੇ ਉੱਤੇ ਥੋੜ੍ਹਾ ਜਿਹਾ ਹਲਕਾ ਜਿਹਾ ਪਾਣੀ ਪਾਵਾਂਗੀ ਤਾਂ ਜੋ ਲਿਟਮਸ ਪੇਪਰ ਨੂੰ ਇਹਦੇ ਵਿੱਚ ਅਸੀਂ ਡੁਬੋ ਸਕੀਏ। ਇਹ ਘੁਲ ਗਿਆ, ਹੁਣ ਮੈਂ ਤੁਹਾਨੂੰ ਕੀ ਦਿਖਾਇਆ ਸੀ, ਪੀ ਐੱਚ ਪੇਪਰ। ਅਸੀਂ ਪੀ ਐੱਚ ਪੇਪਰ ਨੂੰ ਇਹਦੇ ਵਿੱਚ ਡਬਾਉਂਦੇ ਹਾਂ ਅਤੇ ਇਹਦਾ ਰੰਗ ਦੇਖਦੇ। ਆ ਦੇਖੋ ਪੀ ਐੱਚ ਪੇਪਰ ਦਾ ਰੰਗ ਕਿਹੋ ਜਿਹਾ ਹੋਣ ਦਿਆ, ਵੇਖੋ ਨੀਲਾ ਜਿਹਾ। ਕਿਹੜਾ ਹੋਣ ਦਿਆ ਰੰਗ, ਵੇਖੋ ਨੀਲਾ, ਘੂੜਾ ਨੀਲਾ ਜਿਹਾ ਹੋ ਰਿਹਾ ਰੰਗ। ਅਤੇ ਤੁਹਾਨੂੰ ਪੀ ਐੱਚ ਪੇਪਰ ਦੀ ਸਕੇਲ ਜਿਹੜੀ ਆ ਉਹ ਸਮਝਾਈ ਜਾਵੇਗੀ, ਪਤਾ ਵੀ ਆ ਵੇਖੋ ਕਿਹਦੇ ਨਾਲ ਮੈਚ ਹੋ ਰਿਹਾ। ਵੇਖੋ ਇੱਧਰ ਜਿਹੜੀਆਂ ਖੱਬੇ ਪਾਸੇ ਨੂੰ ਇਹ ਧਾਤਾਂ ਦਾ ਰੰਗ ਸ਼ੋਅ ਕਰਦੀਆਂ, ਜਿਹੜੇ ਇਸ ਪਾਸੇ ਨੇ ਉਹ ਕਿਹਦਾ ਰੰਗ ਸ਼ੋਅ ਕਰਦੀਆਂ, ਖਾਰਾਂ ਦਾ। ਇਹਦਾ ਮਤਲਬ ਕਿ ਕਿਹਦੇ ਨਾਲ ਮੈਚ ਕਰਨ ਦਿਆ, ਵੇਖੋ ਇੱਧਰ ਹਰੇ ਜਿਹੇ ਰੰਗ ਨਾਲ। ਅਤੇ ਫਿਰ ਮਤਲਬ ਜਿਹੜਾ ਮੈਗਨੀਸ਼ੀਅਮ ਆਕਸਾਈਡ ਬਣਿਆ ਉਹਦਾ ਸੁਭਾਅ ਕੀ ਹੋ ਗਿਆ, ਖਾਰੀ। ਮੈਗਨੀਸ਼ੀਅਮ ਆਕਸਾਈਡ ਦਾ ਸੁਭਾਅ ਕੀ ਹੋ ਗਿਆ, ਖਾਰੀ। ਇਸ ਤੋਂ ਆਪਾਂ ਨੂੰ ਇੱਕ ਹੋਰ ਗੱਲ ਪਤਾ ਲੱਗ ਗਈ ਕਿ ਜਿਹੜੀਆਂ ਧਾਤਾਂ ਨੇ ਉਹ ਹਵਾ ਵਿੱਚ ਜਲਣ ਦੇ ਜਿਹੜੇ ਆਪਣੇ ਆਕਸਾਈਡ ਬਣਾਉਂਦੀਆਂ ਨੇ ਉਹ ਉਹਨਾਂ ਦਾ ਸੁਭਾਅ ਕਿਹੋ ਜਿਹਾ ਹੁੰਦਾ ਵਾ, ਖਾਰੀ ਹੁੰਦਾ। ਠੀਕ ਹੈ, ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਕਿਰਿਆ ਜਿਹੜੀ ਆ ਉਹ ਚੰਗੀ ਤਰ੍ਹਾਂ ਸਮਝ ਲੱਗ ਗਈ ਹੋਏਗੀ। ਹੁਣ ਮੈਂ ਤੁਹਾਨੂੰ ਕਿਰਿਆ ਨਾਲ ਸੰਬੰਧਿਤ ਥੋੜ੍ਹੇ ਜਿਹੇ ਸਵਾਲ ਜਿਹੜੇ ਨੇ ਉਹ ਪੁੱਛਾਂਗੀ ਅਤੇ ਤੁਸੀਂ ਉਹਨਾਂ ਦੇ ਜਵਾਬ ਦੇਣੇ। ਇਹ ਕਿਸ ਕਿਸਮ ਦੀ ਕਿਰਿਆ ਹੈ, ਕਿਸ ਕਿਸਮ ਦੀ ਕਿਰਿਆ, ਆਪਾਂ ਕਿਹੜੀ ਕਿਰਿਆ ਲਿਖਾਂਗੇ, ਇਹ ਕਿਸ ਕਿਸਮ ਦੀ ਕਿਰਿਆ ਹੈ? ਇਹ ਸੰਯੋਜਨ ਕਿਰਿਆ ਹੈ। ਕਿਹੜੀ ਕਿਰਿਆ ਵਾ, ਸੰਯੋਜਨ। ਠੀਕ ਹੈ, ਹਾਂ। ਮੈਗਨੀਸ਼ੀਅਮ ਦਾ ਆਪਾਂ ਕਿਰਿਆ ਤਾਂ ਕੀਤੀ, ਮੈਗਨੀਸ਼ੀਅਮ ਬੋਲਦੇ ਰਹੇ ਹਾਂ ਅਤੇ ਮੈਗਨੀਸ਼ੀਅਮ ਦਾ ਸੰਕੇਤ ਕੀ ਹੁੰਦਾ, ਆਪਾਂ ਪੜ੍ਹਿਆ ਨੌਵੀਂ ਜਮਾਤ ਦੇ ਵਿੱਚ, ਮੈਗਨੀਸ਼ੀਅਮ ਦਾ ਸੰਕੇਤ ਕੀ ਹੁੰਦਾ, Mg। ਠੀਕ ਹੈ, ਹੁਣ ਤੀਸਰਾ ਪ੍ਰਸ਼ਨ ਕੀ ਹੈ, ਮੈਗਨੀਸ਼ੀਅਮ ਰਿਬਨ ਨੂੰ ਜਲਾਉਣ 'ਤੇ ਹੋਈ ਕਿਰਿਆ ਦੀ ਸਮੀਕਰਨ ਲਿਖੋ। ਸਮੀਕਰਨ ਆਪਾਂ ਕਿੱਦਾਂ ਲਿਖਦੇ ਹਾਂ, ਕੀ ਆ, ਮੈਗਨੀਸ਼ੀਅਮ ਲਿਆ ਅਸੀਂ ਇਹਨੂੰ ਜਲਾਇਆ, ਹਵਾ ਵਿੱਚੋਂ ਜਲਣ ਵਿੱਚ ਕਿਹੜੀ ਕਿਹੜੀ ਗੈਸ ਹੈਲਪ ਕਰਦੀ ਆ, ਆਕਸੀਜਨ। ਆਕਸੀਜਨ ਨਾਲ ਕਿਰਿਆ ਕੀਤੀ ਉਹਨੇ ਅਤੇ ਕੀ ਬਣ ਗਿਆ ਸਾਡੇ ਕੋਲ, ਮੈਗਨੀਸ਼ੀਅਮ ਆਕਸਾਈਡ। ਹੁਣ ਅਸੀਂ ਇਹ ਜਿਹੜੀ ਸਮੀਕਰਨ ਲਿਖੀ ਆ ਇਹਨੂੰ ਅਸੀਂ ਕੀ ਕਰਾਂਗੇ, ਸੰਤੁਲਿਤ ਕਰਾਂਗੇ। ਇਹ ਵੀ ਆਪਾਂ ਸਿੱਖ ਲਿਆ ਵਾ, ਖੱਬੇ ਪਾਸੇ ਜਿਹੜੇ ਸਾਡੇ ਨੇ ਉਹ ਅਭਿਕਾਰਕ ਹੁੰਦੇ ਨੇ ਅਤੇ ਸੱਜੇ ਪਾਸੇ ਐਰੋ ਦੇ ਕੀ ਹੁੰਦੇ ਨੇ, ਉਤਪਾਦਕ। ਹੁਣ ਜਿਹੜੇ ਅਭਿਕਾਰਕ ਅਤੇ ਉਤਪਾਦਕ ਨੇ ਇਹ ਨਾ ਤਾਂ ਵੱਧਦੇ ਨਾ ਹੀ ਘੱਟਦੇ ਨੇ, ਸਿਰਫ ਇੱਕ ਦੇ ਨਾਲ ਦੂਸਰਾ ਜੁੜ ਗਿਆ ਜਾਂ ਇੱਕ ਨਾਲ ਉਹ ਕੱਟਿਆ ਗਿਆ, ਇਹਨਾਂ ਦੇ ਤੱਤਾਂ ਦੀ ਗਿਣਤੀ ਜਿਹੜੀ ਉਹ ਬਰਾਬਰ ਰਹਿੰਦੀ ਆ। ਹੁਣ ਅਸੀਂ ਇਹ ਵੇਖੀਏ ਕਿ ਇੱਧਰ ਮੈਗਨੀਸ਼ੀਅਮ ਇੱਕ ਵਾ, ਇੱਧਰ ਵੀ ਮੈਗਨੀਸ਼ੀਅਮ ਇੱਕ ਆ, ਠੀਕ ਆ। ਇੱਧਰ ਆਕਸੀਜਨ ਦੇ ਦੋ ਤੱਤ ਨੇ ਅਤੇ ਇੱਧਰ ਆਕਸੀਜਨ ਇੱਕ ਵਾ, ਇਹਦਾ ਮਤਲਬ ਦੋ ਤੋਂ ਇੱਕ ਨਹੀਂ ਬਣਨਾ, ਦੋ ਦੇ ਦੋ ਹੀ ਰਹਿਣੇ ਆ। ਇਹਨੂੰ ਹੁਣ ਮੈਂ ਬਰਾਬਰ ਕਰਨ ਲਈ ਮੈਂ ਇੱਥੇ ਦੋ ਨਾਲ ਗੁਣਾ ਕਰਤਾ, ਹੁਣ ਆਕਸੀਜਨ ਕਿੰਨੇ ਹੋ ਗਏ, ਦੋ। ਪਰ ਦੋ ਨਾਲ ਗੁਣਾ ਕਰਨ 'ਤੇ ਮੈਗਨੀਸ਼ੀਅਮ ਵੀ ਕੀ ਬਣ ਗਏ, ਦੋ। ਹੁਣ ਖੱਬੇ ਪਾਸੇ ਮੈਗਨੀਸ਼ੀਅਮ ਇੱਕ ਵਾ, ਇਹਨੂੰ ਵੀ ਅਸੀਂ ਬਰਾਬਰ ਕਰਨ ਲਈ ਕੀ ਕਰਾਂਗੇ, ਇੱਥੇ ਦੋ। ਅਸੀਂ ਇੱਕ ਕੰਮ ਕਰਦੇ ਹੋਏ ਹੋਰ ਵੀ ਕੰਮਾਂ ਦੀ ਨਾਲ ਨਾਲ ਦੁਹਰਾਈ ਕਰ ਲਈਦੀ ਹੈ, ਹੁਣ ਇਹਦੇ ਨਾਲ ਸਾਡੇ ਦੁਹਰਾਈ ਵੀ ਹੋ ਜਾਂਦੀ ਹੈ ਅਤੇ ਸਾਨੂੰ ਯਾਦ ਵੀ ਰਹਿ ਜਾਂਦਾ ਕਿ ਸਾਨੂੰ ਕਿੰਨਾ ਕੁਛ ਚੇਤੇ ਆ। ਹੁਣ ਕਿਆ ਲਿਖਿਆ ਕਿ ਕਿਰਿਆ ਦੌਰਾਨ ਬਣੇ ਪਦਾਰਥ ਦਾ ਨਾਂ ਕੀ ਹੈ ਅਤੇ ਉਸਦਾ ਸੁਭਾਅ ਕੀ ਹੈ, ਬਣਿਆ ਪਦਾਰਥ ਕੀ ਹੈ, ਮੈਗਨੀਸ਼ੀਅਮ
ऑक्साइड तेरा सुभाव हुणे असी चेक कीता कि ये गाय दा सुभाव खारी ठीक है। हुण मेन गल आ गई कि क्रिया करदे समय कोई दो सावधानियां नंबर एक तुसी आप ही सोचो कि एक ते सी कि जिहड़ा मैगनीशियम रिबन आ उसनू चिमटे नाल पकड़ो मैगनीशियम रिबन नू किदे नाल पकड़ना आपां चिमटे नाल पकड़ना। दूसरा जिहड़ी असी बाल के जदों मैगनीशियम रिबन बलिया तो चिट्टी रोशनी पैदा हुई आ उस रोशनी नू लगातार ना वेखो इसलिए क्या कि काले गलास पा के करो। चलो हर वेले साढ़े को अवेलेबल नहीं होंगे काले शीशे तो आप उस रोशनी नू लगातार नहीं वेखना चाहिए। तो दूसरा प्रयोगशाला विच काम करते समय साढ़े कपड़े ढिले नहीं होने चाहिए ता जो किसी वेले कोई घटना दुर्घटना वापर जाए तो सानू छेती ना परे होना पवे तो साडे कपड़े ही ना अड़ जाण उहदे नाल। ये सब तो ज़्यादा जरूरी कोई भी क्रिया करते समय साडे लई मेन पॉइंट होंदा ठीक है। हुण तुसीं ये क्रिया नाल संबंधित प्रश्न इन्हां नूं चंगी तरह समझना तो तुसीं क्रिया नूं लिखना भी है ठीक है। हाँ जी ओके।